ਅਸੀਸ ਫੀਡ ਉਹਨਾਂ ਨੂੰ ਸਪਲੀਮੈਂਟ ਤੇ ਅਸੀਸ ਫੀਡ ਦੇ ਬੈਗ ਦੇਗਾ। ਡਾਕਟਰ ਸਾਹਿਬ ਇਹ ਤੁਹਾਡੇ ਹਵਾਲੇ ਮੈਂ ਕਰਦਾ, ਪਕੜੋ ਜੀ ਆਪਣੇ ਕੋਲ ਲੈ ਜਾਓ, एक करके इनू कढ़ना। तो हमारे पहले विनर हैं हिमांशु जी श्री गंगानगर से। इनका कॉन्टेक्ट नंबर है 8952922266। तो बहुत बहुत मुबारक हिमांशु जी, ਤੁਹਾਨੂੰ ਇਸ ਨੰਬਰ ਤੇ ਜੋ ਤੁਸੀਂ ਨੰਬਰ ਦਿੱਤਾ ਉਸ ਤੇ ਕੰਟੈਕਟ ਕੀਤਾ ਜਾਏਗਾ ਅਸੀਸ ਫੀਡ ਦੀ ਟੀਮ ਵੱਲੋਂ, ਤੇ ਜੋ ਤੁਸੀਂ ਜਿੱਤਿਆ ਅਸੀਸ ਫੀਡ ਦੇ ਬੈਗ ਤੇ ਸਪਲੀਮੈਂਟ ਤੁਹਾਡੇ ਤੱਕ ਪਹੁੰਚਦਾ ਕਰਨਗੇ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪਾਰਟਿਸਿਪੇਟ